काली माता दे मंदिर ते अतवा दे समय इस तरह दी घटनावां नहीं वापरियां अतवा दे समय और अज चर्च ते इहो जिहियां घटनावां देश दे अंदर चाहे उदयपुर दी घटना सी चाहे ये घटनावां ये जान बुझ के इस देश नूं तोड़न दी राजनीति कौन इहदे पिछे की लगदा आप बहुत माड़ी गल आ बहुत माड़ी गल आ कदे बंदा सोच भी नहीं सकदा सी वी किते कोई गुरु ग्रंथ साहिब जी नाल कोई बाइबल नाल कोई गीता जी नाल मैं हैरान हाँ ये बंदे कैसे पैदा हो गए बंदे थोड़ी ने तो भेड़िए शैतान ने इस करके ये काम रब दे वास्ते पंजाब च ना करो इस करके बॉर्डर स्टेट है यह जहाँ जो भाईचारक सांझ जिहड़ी खराब करोगे बहुत आपां महंगी दोबारा हो गया जी कई बार पहला भी संबंध हो गया पहला कई बार सिट्स बन गई लेकिन अंतिम सिट्टे तक असी पहुँच नहीं सके पंजाब के लोग इस गल का इंतजार कर रहे साड़ी सरकार दे विच भी क्योंकि हुण तुसीं अगला सवाल ये पुछोगे साड़ी सरकार विच भी असी बहुत रौला पाया चीका मारिया विधानसभा दे विच वार वार इहनूं इस मुद्दे नूं उठाया लेकिन तुहानूं पता ही है कि स्थितियां परिस्थितियां ऐसियां सन कि साडे जिहड़ा मुख्यमंत्री साहब सी उह इस काम नूं सिरे नहीं लाउणा चाहुंदे सन एक बार ये भी होया जदों फैसला आया हाईकोर्ट तों बाद सानूं आपके घर बुला के कन्विंस करने की कोशिश की गई मैं क्या सानू कन्विंस करने की जरूरत नहीं है आम जनता नू, आम पब्लिक नू, जो दौर चलिया वी एम एल ए सद्या जा रहा है आम जनता नू जाके कन्विंस करने की लोड़ है उन्होंने की जवाब देवांगे असी सरकार बनाई असी कहा कि असी इहदा 6 महीने के दुध दुध पानी का पानी और दोषियों सजावं देवांगे लेकिन असी कख नहीं किया हूँ फिर 1 से 7 महीनों बाद और जिस तरह कुंवर विजय प्रताप ने 10 मिनट का समा मंगया मैं समझदा कि मैं लगता कदिया सिद्धा तक ते सम्मना तक ना रह जाए लोग इंतजार करते पहले ही बहुत साल हो गए 8 साल मैं हूँ मंशा के बारे तक की वर्णन कर सकता मैं कोई ज्योतिषी तो है नहीं गा लेकिन मैनू लगता कभी सिट दे सम्मन बुलाउन नाल सदन नाल इनकुआरी नाल कोई गल पल्ले पैंदी लगदी किवें पहुंचो मैं तो उल्टा ही कहना लगा कि इहनू वार वार उछालिया ही ना जाए कम से कम लोगों के जिहड़े जख्म है उन्होंने अले ना किया जाता है दोबारा फिर जख्म अले होंगे ना कि मैं लगता वह भाणा मनन के पासे गल जो तुरदी है उदों एक छोटा जिहा सम्मन जारी हो जाता है तो उन्हें सम्मन की परवाह ही नहीं की पहले दिन तुसीं वेख लो भी सीरियसनैस किन्नी हो सकती है जिन्हें सम्मन की परवाह नहीं की होगी ना मैं जीरे बिजी हाँ समझ कल मीटिंग दे विच प्रनीत कौर होरां नूं लैके कोई चर्चा हुई है रेजोल्यूशन आया कोई तुहाडे हाँ जी बिल्कुल पंजाब कांग्रेस के तमाम समूह लीडर साहबानां ने फैसला किया कि वैसे तो पहले ही साडी पार्टी का हिस्सा नहीं है जदों बंदा कार ते चढ़ के गड्डी ते चढ़ के प्रचार कर लगे बीजेपी का राजनाथ सिंह दे नाल उन्हां नूं आप ही छड़ देना चाहिए मैं तो हासोहीन जी गल बनी पई है कि थोड़े घर ते भाजपा का झंडा है तुहाडे सपुत्र ते तुहाडे पति परमेश्वर सरदार अमरिंदर सिंह कैप्टन अमरिंदर सिंह वो प्रधानमंत्री दियां 1.5 महीना दिल्ली बह के लेलनियां करदे फिरदे मिलन वास्ते तुसीं उहनां दे नाल और परिवार भी इकट्ठा जा चंगा लगता नज़र आउंदा बीबी जी नूं साडे बहुत सत्कारयोग ने मैडम मैं उहनां दा बतौर औरत ते इक लेडी क्योंकि मैं उन्होंने बहुत सत्कार करता है पर आप ही कह देना चाहिए बिच विचाले लोगों को कन्फ्यूजन यही प्रॉब्लम है इन्होंने लोगों के बच्चे दाल आने की स्थिति च रहे जे इधर काम चंगा होया तो इधर दोबारे में तरला कर लेंगे लेकिन रेजोल्यूशन पाता है कि ये साड़ी कांग्रेस पार्टी का पंजाब कांग्रेस पार्टी का हिस्सा नहीं है देखो जी असं हमेशा ही कहने जो किसी ने सजावं पूरी करनी है उन्होंने जी कानूनी बनती कार्रवाई के तहत उन्होंने रिहा कर लॉ ऑफ लैंड असी इस गल के कानूनी जोड़े जो विद्वान ने या सा हाई कोर्ट ने मानजूग सुप्रीम कोर्ट ने फैसले उन्होंने पर सानू इस गल का असी किसी की रिहाई दे नहीं कह रहे भी किसी को रिहा ना किया जाए जिन्ह द सज़ा पूरी हो गई तो लॉ ऑफ लैंड जिन्हें ठीक है हो जाना चाहिए जो भी
ਤਰਨ ਤਾਰਨ ਦੇ ਵਿੱਚ ਇੱਕ ਜਿਹੜਾ ਪਿੰਡ ਦੇ ਚਰਚ 'ਤੇ ਅਟੈਕ ਹੋਇਆ ਜੀ, ਔਰ ਉਸ ਤੋਂ ਪਹਿਲਾਂ ਵੀ ਲਗਾਤਾਰ ਇਹ ਵਿਵਾਦ ਚੱਲ ਰਿਹਾ ਧਰਮ ਪਰਿਵਰਤਨ ਦਾ। ਤੁਸੀਂ ਇਹਨੂੰ ਥੋੜ੍ਹਾ ਜਿਹਾ ਗੰਭੀਰ ਨਜ਼ਰ ਮਾਰੋ, ਕਾਲੀ ਮਾਤਾ ਦੇ ਮੰਦਿਰ 'ਤੇ ਅੱਤਵਾਦ ਦੇ ਸਮੇਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਵਾਪਰੀਆਂ ਸਨ ਅੱਤਵਾਦ ਦੇ ਸਮੇਂ, ਔਰ ਅੱਜ ਚਰਚ 'ਤੇ ਇਹੋ ਜਿਹੀਆਂ ਘਟਨਾਵਾਂ ਦੇਸ਼ ਦੇ ਅੰਦਰ, ਚਾਹੇ ਉਦੈਪੁਰ ਦੀ ਘਟਨਾ ਸੀ ਚਾਹੇ ਇਹ ਘਟਨਾਵਾਂ, ਇਹ ਜਾਣ ਬੁੱਝ ਕੇ ਇਸ ਦੇਸ਼ ਨੂੰ ਤੋੜਨ ਦੀ ਰਾਜਨੀਤੀ ਕੌਣ ਇਹਦੇ ਪਿੱਛੇ ਕੀ ਲੱਗਦਾ? ਆਪੋ ਜਿਹੀਆਂ ਘਟਨਾਵਾਂ ਦੇਸ਼ ਦੇ ਅੰਦਰ, ਚਾਹੇ ਉਦੈਪੁਰ ਦੀ ਘਟਨਾ ਸੀ ਚਾਹੇ ਇਹ ਘਟਨਾਵਾਂ, ਇਹ ਜਾਣ ਬੁੱਝ ਕੇ ਇਸ ਦੇਸ਼ ਨੂੰ ਤੋੜਨ ਦੀ ਰਾਜਨੀਤੀ ਕੌਣ ਇਹਦੇ ਪਿੱਛੇ ਕੀ ਲੱਗਦਾ? ਆਪਸ ਵਿੱਚ ਵੰਡਣ ਦੀ ਰਾਜਨੀਤੀ ਹੋ ਰਹੀ ਹੈ। ਇਹਦੇ ਪਿੱਛੇ ਮੈਨੂੰ ਲੱਗਦਾ ਕਿ ਸੱਤਾਧਾਰੀ ਜਿਹੜੇ ਲੋਕ ਨੇ, ਤਾਕਤ 'ਚ ਲੋਕ ਨੇ, ਜਿਨ੍ਹਾਂ ਨੇ ਕੱਖ ਨਹੀਂ ਕੀਤਾ, ਮੈਂ ਨਹੀਂ ਕਹਿ ਰਿਹਾ ਦਿੱਲੀ ਵਾਲੇ ਇੱਥੋਂ ਵਾਲੇ, ਜਿਨ੍ਹਾਂ ਨੇ ਕੱਖ ਨਹੀਂ ਕੀਤਾ, ਉਹਨਾਂ ਦਾ ਇਹੋ ਜਿਹੀਆਂ ਗੱਲਾਂ ਕਰਕੇ ਮੇਰੇ ਪੰਜਾਬ ਦੇ ਲੋਕਾਂ ਨੂੰ ਆਪਸ ਵਿੱਚ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੱਤਾ 'ਚ ਦੋਨੇ ਤੁਹਾਡੇ ਐਂਟੀ ਨੇ, ਪੰਜਾਬ ਵਾਲੇ ਦੀ ਗੱਲ ਕਰਦੇ ਹੋ ਕਿ ਸੈਂਟਰ ਦੀ ਗੱਲ? ਮੈਂ ਦੋਨਾਂ ਦੀ ਗੱਲ ਕਰ ਰਿਹਾ, ਔਰ ਦੇਸ਼ ਦੇ ਅੰਦਰ ਇਹੀ ਹਿੰਦੂ ਮੁਸਲਮਾਨ ਦੀ ਰਾਜਨੀਤੀ, ਗੁਰਦੁਆਰਾ ਮੰਦਿਰ ਔਰ ਮਸਜਿਦ ਦੀ ਰਾਜਨੀਤੀ, ਸ਼ਮਸ਼ਾਨ ਘਾਟ ਔਰ ਕਬਰਿਸਤਾਨ ਦੀ ਰਾਜਨੀਤੀ, ਇਹਨਾਂ ਤੋਂ ਦੇਸ਼ ਵਾਸੀਆਂ ਨੂੰ ਬਚਣ ਦੀ ਲੋੜ ਹੈ, ਪੰਜਾਬ ਵਾਸੀਆਂ ਨੂੰ ਬਚਣ ਦੀ ਲੋੜ ਹੈ। ਇਹੋ ਜਿਹੇ ਲੋਕ ਜਿਹੜੇ ਇਹੋ ਜਿਹੇ ਕੰਮ ਕਰਦੇ ਜੋ ਤਰਨ ਤਾਰਨ ਦੀ ਘਟਨਾ, ਇਹਨਾਂ ਦਾ ਕੋਈ ਮਜ਼ਹਬ ਨਹੀਂ ਹੁੰਦਾ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ, ਇਹ ਪੇਡ ਲੋਕ ਹੁੰਦੇ, ਇਹ ਇਸ਼ਾਰਿਆਂ 'ਤੇ ਕੰਮ ਕਰਦੇ, ਔਰ ਸਾਨੂੰ ਇਹ ਸਮਝਣਾ ਚਾਹੀਦਾ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਸੱਭਿਅਤਾ ਨੂੰ, ਕਿ ਇਹੋ ਜਿਹੀਆਂ ਘਟਨਾ 'ਤੇ ਸਾਨੂੰ ਪ੍ਰਤੀਕਰਮ ਨਹੀਂ ਲੈਣੇ ਚਾਹੀਦੇ, ਏਜੰਸੀਜ਼ ਨੂੰ ਚੁਕੰਨਾ ਰਹਿਣਾ ਚਾਹੀਦਾ, ਸਰਕਾਰ ਸਾਡੇ ਵੱਲ ਧਿਆਨ ਛੱਡ ਕੇ ਇਹੋ ਜਿਹੇ ਕੰਮਾਂ ਵੱਲ ਧਿਆਨ ਦੇਵੇ ਤਾਂ ਜੋ ਪੰਜਾਬ ਦੇ ਵਿੱਚ ਅਮਨ ਔਰ ਸ਼ਾਂਤੀ ਬਰਕਰਾਰ ਰਵੇ ਅਤੇ ਬਣੀ ਰਹੇ। ਇੱਕ ਦਿੱਲੀ ਕਮੇਟੀ ਵੱਲੋਂ ਨਿਯੁਕਤੀ ਹੋਣੀ ਹੈ ਜੀ, ਨੈਸ਼ਨਲ ਲੈਵਲ 'ਤੇ ਵੋਟਾਂ ਵੀ ਪੈਣੀਆਂ ਨੇ, ਪੂਰਾ ਪ੍ਰਬੰਧ ਹੋਵੇਗਾ ਜਿਵੇਂ ਡੈਮੋਕ੍ਰੈਟਿਕ ਦੇ ਵਿੱਚ ਹੁੰਦਾ ਹੈ ਕਿ ਸਰ ਇਹ ਜਿਹੜਾ ਸਿਸਟਮ ਹੈ ਨੈਸ਼ਨਲ, ਸਾਡੀ ਉੱਥੇ ਇਲੈਕਸ਼ਨ ਅਥਾਰਿਟੀਜ਼ ਹੈ, ਹਮੇਸ਼ਾ ਹੀ ਹੁੰਦਾ ਇਲੈਕਸ਼ਨ ਅਥਾਰਿਟੀਜ਼ ਕੰਮ ਕਰਾਉਂਦੀ, ਜੇ ਤਾਂ ਉਹਦੇ 'ਚ ਕੋਈ ਨਿਯੁਕਤੀ ਪੱਤਰ ਭਰਦਾ ਹੈ ਫਿਰ ਉਹਦਾ ਪ੍ਰੋਸੈਸ ਹੋਰ ਹੁੰਦਾ ਹੈ। ਇਸ ਗੱਲ ਦੇ ਬਾਰੇ ਮੈਨੂੰ ਕੋਈ ਪਤਾ ਨਹੀਂ, ਹੋ ਸਕਦਾ ਕੱਲ ਨੂੰ ਤੁਸੀਂ ਕਾਗਜ਼ ਭਰੇ ਹੋ, ਤੁਸੀਂ ਪ੍ਰਾਇਮਰੀ ਮੈਂਬਰਸ਼ਿਪ ਪ੍ਰਾਇਮਰੀ ਮੈਂਬਰਸ਼ਿਪ ਲਈ ਹੋਵੇ, ਮੇਰੇ ਕਹਿਣ ਤੋਂ ਬ੍ਰਦਰ ਤੁਹਾਨੂੰ ਨਹੀਂ, ਕੋਈ ਵੀ ਵਿਅਕਤੀ ਜਿਹਦੇ ਕੋਲ ਪ੍ਰਾਇਮਰੀ ਮੈਂਬਰਸ਼ਿਪ ਹੈ ਜਾਂ ਡੈਲੀਗੇਟ ਹੈ, ਉਹ ਹੱਕ ਰੱਖਦਾ ਚੁਣਾਵ ਲੜਨ, ਅਤੇ ਜੇ ਕੋਈ ਨਹੀਂ ਰੱਖਦਾ ਤਾਂ ਫਿਰ ਪਾਰਟੀ ਯੂਨੈਨੀਮਸਲੀ ਫੈਸਲਾ ਸੀ ਡਬਲਯੂ ਸੀ ਦੇ ਮੈਂਬਰ ਸੀ ਉਹ ਤਮਾਮ ਡੈਲੀਗੇਟਸ ਦਾ। ਇੱਕ ਦਿੱਲੀ ਕਮੇਟੀ ਅਤੇ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ, ਇਹਨਾਂ ਦੇ ਵਿਚਾਲੇ ਨਾ ਇੱਕ ਧਰਮ ਪਰਿਵਰਤਨ ਨੂੰ ਲੈ ਕੇ ਦਿੱਲੀ ਕਮੇਟੀ ਲਗਾਤਾਰ ਸ਼੍ਰੋਮਣੀ ਕਮੇਟੀ ਦੇ ਖਿਲਾਫ਼ ਬੋਲਦੀ ਹੈ, ਬਈ ਜਥੇਦਾਰ ਵੱਲੋਂ ਵੀ ਇਹ ਆਇਆ ਜਿਹੜਾ ਬਿਆਨ ਆਉਂਦਾ ਕਿ ਧਰਮ ਪਰਿਵਰਤਨ ਇੱਕ ਵੱਡਾ ਮੁੱਦਾ, ਧਰਮ ਪਰਿਵਰਤਨ ਇਹਨਾਂ ਲੋਕਾਂ ਕਰਕੇ ਹੋਇਆ, ਇਹਨਾਂ ਨੇ ਸ਼੍ਰੋਮਣੀ ਕਮੇਟੀਆਂ ਚਾਹੇ ਉਹ ਦਿੱਲੀ ਦੀ ਹੈ ਚਾਹੇ ਇੱਥੋਂ, ਇਹਨਾਂ ਦੇ ਵਿੱਚ ਸਿਆਸਤ ਵੜਦੀ। ਇਹ ਲੋਕ ਜਿਹੜੇ ਹੈ ਇਹ ਮੈਨੂੰ ਇਹ ਦੱਸ ਦਿਓ ਵੀ ਕਦੇ ਇਹਨਾਂ ਨੇ ਧਰਮ ਦੀ ਗੱਲ ਕੀਤੀ ਹੈ, ਕਦੇ ਬੈਠ ਕੇ ਇਹਨਾਂ ਨੇ ਧਰਮ ਪ੍ਰਚਾਰ ਦੀ ਕੋਈ ਸਭਾ ਹੋਈ ਹੋਵੇ, ਕੋਈ ਸਤਸੰਗ ਹੋਇਆ ਹੋਵੇ, ਉੱਥੇ ਕੋਈ ਪ੍ਰਚਾਰ ਕੀਤਾ ਹੋਵੇ, ਸਵਾਏ ਕੋਈ ਮੋਦੀ ਸਾਹਿਬ ਨਾਲ ਫੋਟੋਆਂ ਖਿਚਾ ਰਿਹਾ ਅਤੇ ਕੋਈ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਬਾਦਲ ਨਾਲ ਫੋਟੋਆਂ ਖਿਚਾ ਰਿਹਾ। ਇਹਨਾਂ ਲੋਕਾਂ ਕਰਕੇ ਹੀ ਅੱਜ ਜਿਹੜੇ ਅਸੀਂ ਪੰਜਾਬ ਦੇ ਹਾਲਾਤ ਅਤੇ ਧਰਮ ਪਰਿਵਰਤਨ ਦੇ ਇਹ ਬਣੇ, ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਧਰਮ ਦੀਆਂ ਨੀਹਾਂ ਨੂੰ ਖੋਖਲਾ ਕੀਤਾ, ਇਹਨਾਂ ਨੇ ਸਾਡੀਆਂ ਜੜ੍ਹਾਂ 'ਚ ਪਾਣੀ ਪਾਇਆ। ਜਦੋਂ ਇੱਕ ਧਾਰਮਿਕ ਸਥਾਨਾਂ 'ਤੇ ਰਾਜਨੀਤਿਕ ਹੋਣ ਲੱਗ ਪਏ ਅਤੇ ਜਦੋਂ ਰਾਜਨੀਤਿਕ ਲੋਕ ਮੇਰੇ ਅਕਾਲ ਤਖ਼ਤ ਸਾਹਿਬ ਦੇ ਕਾਗਜ਼ੀ ਪੱਤਰੀ ਹੁਕਮਨਾਮੇ ਜਾਰੀ ਕਰਨ ਲੱਗ ਪੈਣ ਅਤੇ ਅਸੀਂ ਲੋਕ ਉਹਨਾਂ ਦੀਆਂ ਕਠਪੁਤਲੀਆਂ ਦੇ ਇਸ਼ਾਰਿਆਂ 'ਤੇ ਨੱਚੀਏ ਅਤੇ ਫਿਰ ਸਾਡੇ ਧਰਮ ਦੇ, ਸਾਡੇ ਪੰਜਾਬ ਦੇ ਇਹੀ ਹਾਲਾਤ। ਇਲੈਕਸ਼ਨ ਪੰਜਾਬ 'ਚ ਇੱਕ ਪਾਸੇ ਸਾਰੇ ISI ਗੈਂਗਸਟਰ ਅਤੇ 2020 ਵਾਲੇ ਸਾਰੇ ਇਕੱਠੇ ਹੋ ਕੇ ਰੋਜ਼ ਕਿਤੇ EID ਲੱਗ ਰਹੀ ਆ, ਕਿਤੇ RDX ਆ ਰਿਹਾ, ਕਿਤੇ ਮੂਸੇਵਾਲਾ ਸਾਹਿਬ ਨੂੰ ਮਾਰਿਆ ਜਾ ਰਿਹਾ, ਇਸ ਕਰਕੇ ਕਿਤੇ RGP ਜਿਹੜਾ ਲਾਂਚਰ ਆ ਜਿਹੜਾ ਸਿੱਧਾ ਉਹ ਇੰਟੈਲੀਜੈਂਸ ਦੀ ਬਿਲਡਿੰਗ 'ਤੇ ਮਾਰ ਦਿੱਤਾ ਜਾਂਦਾ, ਇਸ ਕਰਕੇ ਬਹੁਤ ਵੱਡੀ ਲੜਾਈ ਆ ਸਿੱਧੀ, ਜਿਹੜੀ ਕਿ ਆਹ ਸਥਾਨ ਜਿੱਥੇ ਅੱਜ ਆਏ ਹਾਂ ਇਹ ਅਮਨ ਸ਼ਾਂਤੀ ਕਰਨ ਵਾਲੇ ਲੋਕ ਆ, ਦੂਜੇ ਪਾਸੇ ਫਿਰ ਅੱਜ ਉਹੀ ਲੋਕ ਸਰਗਰਮ ਨੇ। ਮੈਂ ਪਿੰਡਾਂ 'ਚ ਗੱਲ ਕੀਤੀ ਆ, ਹਰ ਬੰਦਾ ਸਹਿਮਿਆ ਹੋਇਆ ਏ, 8 ਵਜੇ ਤੋਂ ਬਾਹਰ ਨਿਕਲੋਂ ਡਰਦਾ ਏ ਵੀ ਪਤਾ ਨਹੀਂ ਕਦ ਪਿਸਤੌਲਾਂ ਵਾਲਿਆਂ ਨੇ, ਗੋਲੀਆਂ ਵਾਲਿਆਂ ਨੇ ਕਦ ਕੀ ਕਰ ਦੇਣਾ ਏ, ਕਦ ਕਿਸੇ ਨੂੰ ਕਿਡਨੈਪ ਕਰ ਲੈਣਾ। ਇਸ ਵੇਲੇ ਹਾਲਾਤ ਬਹੁਤ ਮਿਹਨਤ ਕਰ ਰਹੀ ਹੈ ਪੰਜਾਬ ਪੁਲਿਸ, ਸਾਡੇ DGP ਬਹੁਤ ਹਿੰਮਤ ਨਾਲ ਲੱਗੇ ਹੋਏ ਨੇ, ਪਰ ਬਹੁਤ ਕੁਛ ਅਜੇ ਰੋਜ਼ ਤੁਸੀਂ ਦੇਖਿਆ ਕਦੇ ਐਂ ਪਹਿਲੇ ਸਾਲਾਂ 'ਚ ਰੋਜ਼ IG ਹੈੱਡਕੁਆਰਟਰ
तकरीबन थोड़े ना रूबरू होंगे आ रोज़ दसते हैं भी किन्ने वैपन फड़े गए किन्ने बंदे फड़े गए कल ही गैंगस्टर ने जोड़े बड़े बहरले देशों चो लिया इस करके माहौल बड़ा खतरनाक आ शरेआम खालिस्तान के नारे आ जोड़े वो कितने भी जी करदा लिख देंगे बी एस एफ चौंक जोड़ा उत्थे लिख गए कदे किसी मंदिर से लिख जाते पटियाले इस करके काम तो बड़ा बिगड़िया होया पर जेड़े पहरा दे नाले आ शहीद आजम सरदार बेअंत सिंह की सोचते वो कदे भी अमन शांति भंग नहीं होण देणगे जे सरदार बेअंत सिंह जी अरगे ना होंदे तां अज पंजाब जम्मू कश्मीर वाले हालात होंदे अज उत्थों हिंदू पंजाब चों पलायन कर गया होंदा अज सिख आ जिहड़ा वो विदेशां च ना जा सकदा वो बॉर्डर इत्थे एयरपोर्टां ते रोक लिया जांदा इस करके ये जिहड़ी अमन शांति दित्ती आ जम्मू कश्मीर दे जिहड़े हालात नहीं बने वो सब तो वड्डी देण शहीद आजम सरदार बेअंत सिंह दी है इसे करके उन्हां दे आ बीबी किलियां दे विच उन्हां दीआं समाधां बणियां उन्हां दे मेमोरियल बणे आ ते जिहड़े जिन्हां दी गल्लां रहाइयां दी रिहाइयां दी करदे आ बंदी सिख वो 8x6 दे कमरे च बंद ने इन्ना ही फर्क आ तरनतारन दे इलाके दे विच चर्च ते अटैक बहुत माड़ी गल आ बहुत माड़ी गल आ कदे बंदा सोच भी नहीं सकदा सी भी किते कोई गुरु ग्रंथ साहिब जी नाल कोई बाइबल नाल कोई गीता जी नाल मैं हैरान हाँ ये बंदे कैसे पैदा हो गए बंदे थोड़ी ने तो भेड़िए शैतान ने इस करके ये काम रब दे वास्ते पंजाब च ना करो इस करके बॉर्डर स्टेट है यह जहाँ जो भाईचारक सांझ जी खराब करोगे बहुत आपां महंगी पऊ इस करके आपां अपने आप नू अपने बच्चों नू सुरक्षित करन लई जिहड़े भी यह जे एलीमेंट ने उन्हां नू फड़ के आप कानून के हवाले करो उन्होंने सिर ना चकन दो नहीं बहुत हालात ने जो पंजाब के सेंसिटिव ने माड़े हो जाने देखो बी ਤੁਸੀਂ ਜਿਹੜੀ ਗੱਲ ਕਰ ਰਹੇ ਹੋ ਬਰਾੜ ਸਿੰਘ ਨਹੀਂ ਨਹੀਂ ਤੁਸੀਂ ਦੇਖੋ ਇਹ ਪਿਛਲੇ ਦਿਨਾਂ 'ਚ ਬੜੀ ਵੱਡੀ ਨਾਕਾਮੀ ਆ ਮੈਂ ਕਹਿਣਾ ਨਹੀਂ ਚਾਹੁੰਦਾ ਅੱਜ ਦੇ ਦਿਨ 'ਤੇ ਐਸ ਜੀ ਪੀ ਸੀ ਦੀ ਬਿਲਕੁਲ ਪ੍ਰਚਾਰ ਪ੍ਰਸਾਰ ਜਿਹੜਾ ਉਹ ਬੰਦ ਹੋਇਆ ਹੋਇਆ ਸਿਰਫ ਗੁਰਦੁਆਰੇ ਸਾਂਭਣ ਤੱਕ ਗੁਰਦੁਆਰਿਆਂ ਦਾ ਪੈਸਾ ਸਾਂਭਣ ਤੱਕ ਸਿਰ ਜਿਹੜੇ ਨੇ ਐਸ ਜੀ ਪੀ ਸੀ ਉਹ ਰਹਿ ਗਈ ਆ ਕਿਉਂ ਕੋਈ ਜਾਊਗਾ ਕਿਉਂ ਕੋਈ ਜਾਊਗਾ ਜੇ ਹਰ ਇੱਕ ਚੀਜ਼ ਹਰ ਕਿਸੇ ਦਾ ਵੀ ਕੋਈ ਧਰਮ ਆ ਕਿਸੇ ਦਾ ਜੀ ਕਰਦਾ ਜਾਣ ਨੂੰ ਇਹ ਸਾਡੀ ਨਲੈਕੀ ਆ ਸਾਡੇ ਕਿਤੇ ਨਾ ਕਿਤੇ ਸੰਸਥਾਵਾਂ ਦੀ ਜਿਹੜੀ ਕਮੀ ਆ ਜਿਹੜੀ ਕਿ ਆਉਣ ਵਾਲੇ ਦਿਨਾਂ 'ਚ ਇਹਨੂੰ ਹੁਣ ਵਿਚਾਰ ਕਰਨਗੇ ਕਈ ਜਥੇਬੰਦੀਆਂ ਦਾ ਮੈਂ ਸਮਝਦਾ ਤੁਹਾਡੇ ਰਾਹੀਂ ਇਹ ਗੱਲਾਂ ਉੱਭਰੀਆਂ ਹੈ ਵੀ ਸਾਡੇ ਸੰਤ ਮਹਾਂਪੁਰਸ਼ ਜਿਹੜਾ ਲੈ ਕੇ ਸਿੱਖੀ ਦਾ ਪ੍ਰਚਾਰ ਵੱਲ ਚੱਲ ਰਹੇ ਆ ਵੱਧ ਤੋਂ ਵੱਧ ਉਹਨਾਂ ਦੇ ਨਾਲ ਰਲ ਕੇ ਐਸ ਜੀ ਪੀ ਸੀ ਨੂੰ ਕੰਮ ਕਰਨਾ ਚਾਹੀਦਾ ਅਲੱਗ ਅਲੱਗ ਨਹੀਂ ਹੋ ਕੇ ਸੰਪਰਦਾਇਆਂ ਹੁਣ ਕੰਮ ਕਰ ਸਕਦੀਆਂ ਇੱਕ ਹੋਣਾ ਪਏਗਾ ਅਤੇ ਗੁਰਪ੍ਰੀਤ ਪੰਨ ਤੁਹਾਨੂੰ ਵਾਲਾ ਇੱਕ ਵੀਡੀਓ ਅੱਜ ਨੂੰ ਲੈ ਕੇ ਵਾਇਰਲ ਹੋਈ ਕਿ ਅੱਜ ਇੱਥੇ ਮੈਮੋਰੀਅਲ 'ਤੇ ਕੋਈ ਨਾ ਪੁੱਜੇ ਇੱਕ ਧਮਕੀ ਵਾਲੀ ਵੀਡੀਓ ਵਾਇਰਲ ਹੋਈ ਦੇਖੋ ਆ ਸਾਡੇ ਖੜ੍ਹੇ ਆਲੇ ਦੁਆਲੇ ਇਹ ਪੰਨੂ ਦਾ ਮੈਂ ਸਮਝਦਾ ਜੇ ਉਹਦਾ ਕੀ ਹੁਣ ਮੈਂ ਕਈ ਸੱਭਿਅਤ ਚੀਜ਼ਾਂ ਬੋਲ ਨਹੀਂ ਸਕਦਾ ਉਹ ਆਵੇ ਤਾਂ ਸਹੀ ਮਾਂ ਦਾ ਸ਼ੇਰ ਜੇ ਉਹ ਹੈਗਾ ਏ ਜੇ ਗਿੱਦੜ ਆ ਫਿਰ ਉੱਥੇ ਬੈਠੇ ਵੀਡੀਓ ਪਾਉਣ ਜੋਗਾ ਏ ਅੱਜ ਆਉਂਦਾ ਫਿਰ ਅੱਜ ਕਿਹਾ ਸੀ ਨਾ ਉਹਨੇ ਵੀ 31 'ਤੇ 31 ਨੂੰ ਜਿਹੜਾ ਸਮਾਧੀ 'ਤੇ ਜਾਏਗਾ ਸਰਦਾਰ ਬੇਅੰਤ ਸਿੰਘ ਜੀ 'ਤੇ ਉਹ ਹਿਊਮਨ ਬੰਬ ਜਿਵੇਂ ਉਹਨਾਂ ਦਾ ਹੱਲ ਕੀਤਾ ਸੀ ਉਹਨਾਂ ਦਾ ਕਰਾਂਗੇ ਆ ਖੜ੍ਹੇ ਹਾਂ ਅੱਜ ਇਸ ਕਰਕੇ ਗਿੱਦੜ ਲੋਕ ਨੇ ਯਾਰ ਇਹਨਾਂ ਦੀ ਗੱਲ ਤੁਸੀਂ ਨਾ ਦਿਖਾਇਆ ਕਰੋ ਇਹ ਮਰੇ ਹੋਏ ਜ਼ਮੀਰ ਦੇ ਲੋਕ ਨੇ ਜਿੰਨਾ ਚਿਰ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਰਹੇ ਉਹਨਾਂ ਨੇ ਇਹ ਮਿੱਧ ਕੇ ਦੱਬ ਕੇ ਕੁਚਲ ਕੇ ਇਹ ਸੋਚ ਰੱਖੀ ਖਾਲਿਸਤਾਨ ਦੀ ਅਤੇ ਐਸੀ ਇਹਨੂੰ ਦਫਨਾ ਕੇ ਗਏ ਨੇ ਉਹ ਇਹ ਕਦੇ ਵੀ ਸੋਚ ਖਾਲਿਸਤਾਨ ਦੀ ਉੱਠ ਨਹੀਂ ਸਕੂ ਇਹ ਰਾਤ ਦੇ ਹਨੇਰਿਆਂ 'ਚ ਚੋਰਾਂ ਵਾਂਗੂ ਕਮਜ਼ੋਰਾਂ ਵਾਂਗੂ ਮਾੜੇ ਅਨਸਰਾਂ ਵਾਂਗੂ ਇਹ ਕਿਤੇ ਨਾ ਕਿਤੇ ਕੰਧਾਂ 'ਤੇ ਲਿਖ ਸਕਦੇ ਆ ਇਹ ਕਿਸੇ ਵੀ ਪੰਜਾਬ ਦੇ ਵਿੱਚ ਕਿਸੇ ਇੱਕ ਵੀ ਜਿਹੜਾ ਅਮਨ ਪਸੰਦ ਲੋਕ ਆ ਲੱਖਾਂ ਕਰੋੜਾਂ ਲੋਕ ਨੇ ਉਹਨਾਂ ਨੂੰ ਮੂਹਰੇ ਸਿਰ ਚੱਕ ਸਕਦੇ ਆ ਇਹਨਾਂ ਦਾ ਮਾਰ ਮਾਰ ਇਹਨਾਂ ਦੇ ਰੰਗ ਬਦਲ ਦੇਣਗੇ।